बिस्मिल्लाहिर्रहमानिर्रहीम। अस्सलाम वालेकुम प्यारे दोस्तों। दोस्तों मैं अरशद वफाई भरावां की खिदमत च हाजिर ते मेरे नाल शबाज साहब ने असी अज जिहड़ा ना तुहानू मशीनरी एक वहाण लगे जिहड़ी ब्लाक बनाउंदी आ ते अलहमदुलिल्लाह इन्हां ने काम शुरू कीता है। शहबाज साहब उन्हां ने बहुत वसी काम है ते इह जिहड़ा ना काम किवें शुरू कीता है सारी डिटेल इन्हां कोलों पुछांगे। इह काम कित्थे शुरू होया है? इह जी जफरवाल जिहड़ा कि ममदली चौक है उहदे कोल ये जिहड़ा ना वाहवा खुली जगह जिहदे विच कारोबार जिहड़ा शुरू कीता है ते ब्लाक बनदे ने। जिहड़े दोस्त चाह रहे ने कि असी ब्लाक लैके चार दीवारी बनानी है कोई या डेरा बनाना है या मकान बनाने ने और बहुत ही सस्ता काम है कि यह तुसीं वेख रहे हो पिछे ब्लाक लगे ने आप दरबार यह ब्लाक जी बनाए गए ने और इधर मशीन ब्लाक बनाने वाली भी देखो कि पई है। पूरी तफसील तुहानू वाहने नाल नाल वीडियो चल रही है तुसीं वेख सकते हो किवें किवें बन रहे ने। वो उत्थे सीमेंट बजरी उहदे नाल रलाई जांदी आ। हुण असीं शहबाज साहब उहनां कोलों पुछांगे कि इह की सिस्टम है इह किन्ना क सस्ता पैंदा कम और इह जिहड़े ब्लाक ने इक ब्लाक दे विच किन्नियां जिहड़ा कि इट्टां कवर हुंदियां ने? जी है जिहड़ा ब्लाक ना फुट वाला, हाँ जी फुट वाला ब्लाक साडे कोल ते ठोस है। अच्छा ये मुकम्मल ठोस है इट वाला लिखा है। अच्छा ये 9 इटा की जगह कवर करता है एक ब्लाक। ठीक है। फुट लंबाई है। अच्छा 8 इंच की हाइट है। ठीक है। तो दूसरा ब्लाक साढ़े को 16 इंच उसकी लंबाई है तो 8 इंच उसकी हाइट है वो 11 इटा की जगह कवर कर रहा है। अच्छा जी ब्लाक चार दीवारी इस्तेमाल किया जाता जरा के ए विचू खाली होंगे और जरा दूसरा ब्लाक इन्होंने बनाया जी ओ ए ब्लाक है ये ठोस है बिल्कुल ठोस ब्लाक है और तुसी ए वेख सकते हो कि ए बनया जरा कि हुण ताज़ा बनया ताज़ा ही बनया। हाँ जी। अच्छा शबाज साहब किहड़े ब्लाक की तुहानू ज़्यादा डिमांड है? डिमांड अरशद साहब सानू दोनों ब्लाकों की बहुत ज़्यादा। अच्छा फुट वाले ब्लाक की भी बहुत ज़्यादा डिमांड है। ठीक इस्तेमाल हुंदा इहदे मकान बनदे। ठीक है। यानी कि दीवारां इहदियां इह ठोस है ना ये मकान दे विच इस्तेमाल हुंदा। अच्छा ते ए जिहड़ा खोल वाला ब्लाक है इस्तेमाल हुंदा चार दुआरी दे विच। ठीक है ठीक है। ते दोनों ब्लाकों की बहुत ज़्यादा डिमांड आ रही है माशाला। ठीक है ठीक है। ते ये तुसी कितनी देर हुई है काम शुरू कीते दे? ये काम शुरू असी इहदे नवां ही बिल्कुल स्टार्ट किया थोड़ी देर ही हुई है तकरीबन 2 माह होए। ते ये तकरीबन किन्ना कुछ सस्ता पै जांदा काम तुहाडे हिसाब नाल जिहड़ा ना अगर बल्कि ए मकान जे सामने खड़ा ठीक है एडा कमरा बनाना होए ਇਹ ਕਮਰਾ ਤੁਸੀਂ ਦੇਖਦੇ ਪਏ ਹੋ ਸਾਹਮਣੇ ਬਣਿਆ। ਹਾਂਜੀ ਇਹਨੂੰ 550 ਬਲਾਕ ਲਾਇਆ। ਠੀਕ ਹੋ ਗਿਆ। ਇਹਦੀ 12 ਫੁੱਟ ਚੌੜਾਈ ਹੈ 15 ਫੁੱਟ ਦੀ ਲੰਬਾਈ ਹੈ। ਠੀਕ ਹੈ। 15x12 ਦਾ 550 ਬਲਾਕ ਨਾਲ ਅਸੀਂ ਇਹ ਕਮਰਾ ਤਿਆਰ ਕੀਤਾ। ਠੀਕ ਹੋ ਗਿਆ। ਅੱਛਾ ਤੇ ਕਮਰੇ ਨੂੰ ਆਮ ਇਹੋ ਹੀ 550-600 ਬਲਾਕ ਇੱਕ ਕਮਰੇ ਨੂੰ ਲੱਗਦਾ ਤੇ ਇੱਟ ਦੀ ਨਿਸਬਤ ਨਾਲ ਬਹੁਤ ਜ਼ਿਆਦਾ ਸਸਤਾ ਹੈ। ਅੱਛਾ ਜੀ। ਸਾਡੇ ਕੋਲ ਇਹਦੀ ਡਿਮਾਂਡ ਹੀ ਤਾਂ ਆ ਰਹੀ ਹੈ ਕਿ ਇੱਟ ਦੀ ਨਿਸਬਤ ਨਾਲੋਂ ਬਹੁਤ ਜ਼ਿਆਦਾ ਸਸਤਾ ਪੈ ਰਿਹਾ ਕਸਟਮਰ ਨੂੰ ਇਸ ਵਾਸਤੇ ਕਰਕੇ ਸਾਡੇ ਕੋਲ ਇਹਦੀ ਬਹੁਤ ਜ਼ਿਆਦਾ ਡਿਮਾਂਡ ਆ। ਜੀ ਦੋਸਤੋ ਸ਼ਬਾਜ ਸਾਹਿਬ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਇਹ ਕੰਮ ਹੈ ਨਾ ਜਿਹਨੇ ਤੁਸੀਂ ਦੋਸਤ ਬਲਾਕ ਲਾਉਣਾ ਚਾਹੁੰਦੇ ਹੋ ਇਹਦੇ ਵਾਸਤੇ ਜਿਹੜਾ ਨਾ ਤੁਸੀਂ ਇੱਥੇ ਆਓ ਬਲਾਕ ਲਵੋ और जो तुसी ब्लाक लाओगे ना तुहाडी लेबर भी काफ़ी बचेगी क्योंकि ये बहुत जल्दी ब्लाक लग जाता है और ये जड़ा ना इहदे ते सीमेंट भी घट लगेगा दोबारा तुसी जो काम करना जी सीमेंट भी बहुत कम इस्तेमाल हुंदा है तकरीबन असी जिहड़ा कमरा तैयार कीता है ना टोटल 4 बोरिया इहनू सीमेंट लगा। ठीक हो गया। तो अगर इतना कमरा इट नाल तैयार करना हो तो 10 तो ज़्यादा 10 बोरिया सीमेंट उन्होंने लगता। हाँ देख सकते हो जी तुम ए कमरा इन्होंने तैयार किया ना तो इनू 4 बोरिया सीमेंट लगा है और जो तुम इनू प्लस्तर करते हो फिर भी थोड़ा सीमेंट घट लगना इट है जी वो वध घट होंगी है और बहुत सारिया दर्जा होंदिया ने सीमेंट भी ज़्यादा लगता है सफाई
ਲਿਆਉਣ ਵਾਸਤੇ ਨਾ ਮਿਸਤਰੀ ਤਕਰੀਬਨ 2-2 ਇੰਚ ਸੀਮੈਂਟ ਚਾੜ ਛੱਡਦੇ ਨੇ ਦੁਆਲੇ। ਔਰ ਅਰਸ਼ਦ ਸਾਹਿਬ ਦੂਸਰੀ ਮਜ਼ੇ ਦੀ ਗੱਲ ਇਹ ਵੇ ਕਿ ਇਹ ਕਮਰੇ ਨੂੰ ਮਿਸਤਰੀ ਨੇ ਟੋਟਲ 2 ਦਿਨ 'ਚ ਤਿਆਰ ਕੀਤਾ। ਅੱਛਾ ਜੀ, 2 ਦਿਨ ਦੇ ਵਿੱਚ ਉਹਨੇ ਕਮਰਾ ਤਿਆਰ ਕੀਤਾ। 2 ਦਿਨ ਦੇ ਵਿੱਚ ਤਿਆਰ ਹੋ ਗਿਆ। ਵੈਸੇ ਜਾਣਾ ਨਾ 4 ਦਿਨ ਮਿਸਤਰੀ ਨੇ 4-5 ਦਿਨ ਲਾ ਛੱਡਣੇ ਸਨ। ਕੀ ਖਿਆਲ ਆ? ਕਿਉਂਕਿ ਇਹਦਾ ਕੋਈ ਨਹੀਂ, ਜਿੰਨੀ ਮਰਜ਼ੀ ਹੈ ਇੱਕਦਮ ਦੀਵਾਰ ਚੁੱਕਦੇ ਜਾਓ ਅਤੇ ਕੋਈ ਜ਼ਰੂਰਤ ਨਹੀਂ ਪਏ, ਖੁਸ਼ਕ ਹੋਏਗਾ ਅਤੇ ਫਿਰ ਤੁਸੀਂ ਜਨਾਬ ਇਹਨੂੰ ਐਂਡ ਤੱਕ ਦੀਵਾਰ ਨੂੰ ਖੜ ਸਕਦੇ ਹੋ ਜਿੰਨਾ ਤੁਹਾਨੂੰ ਕਮਰਾ ਚਾਹੀਦਾ ਇੱਕ ਦਿਨ ਦੇ ਵਿੱਚ ਵੀ। ਕਿਉਂ ਜੀ? ਜੀ, 2 ਦਿਨ ਦੇ ਵਿੱਚ ਕਮਰਾ ਬਿਲਕੁਲ ਤਿਆਰ ਹੋ ਜਾਂਦਾ, ਛੱਤ ਇਹਦੇ ਉੱਤੇ ਕਲੀਅਰ ਹੋ ਜਾਂਦੀ ਹੈ 2 ਦਿਨ ਦੇ ਵਿੱਚ। ਜੀ ਜੀ, ਸਹੀ ਹੈ। ਔਰ ਇਹ ਤੁਸੀਂ ਵੇਖ ਸਕਦੇ ਹੋ ਕਿ ਕੁਛ ਸਾਈਡਾਂ ਦੇ ਉੱਤੇ ਇੱਟ ਵੀ ਲਾਈ ਹੈ ਅਤੇ ਕੁਛ ਇੱਧਰ ਪਲਾਟਿੰਗ ਹੋਈ ਦੀ ਆ, ਉਹਦੇ ਵਿੱਚ ਜਿਹੜਾ ਨਾ ਇਹ ਬਲਾਕ ਹੀ ਲੱਗਾ ਦਾ ਤਕਰੀਬਨ। ਔਰ ਇੱਧਰ ਵੀ ਤੁਸੀਂ ਵੇਖ ਸਕਦੇ ਹੋ, ਇਸ ਸਾਈਡ 'ਤੇ ਵੀ ਇੱਧਰੋਂ ਸੂਰਜ ਪੈ ਰਿਹਾ, ਰਿਜ਼ਲਟ ਨਹੀਂ ਸਹੀ ਆ ਰਿਹਾ। ਦੇ ਵਿੱਚ ਬਲਾਕ 'ਤੇ ਬਹੁਤ ਜ਼ਿਆਦਾ ਇਸਤੇਮਾਲ ਹੋ ਰਿਹਾ ਨਾ ਪਲਾਟਿੰਗ ਦੇ ਵਿੱਚ, ਸਾਡੇ ਕੋਲ ਜ਼ਿਆਦਾ ਡਿਮਾਂਡ ਹੈ ਹੀ ਪਲਾਟਿੰਗ ਦੀ, ਨਿਊ ਪਲਾਟਿੰਗ ਦੀ ਡਿਮਾਂਡ ਹੈ। ਠੀਕ ਹੋ ਗਿਆ। ਜਿਸ ਬੰਦੇ ਨੇ ਨਿਊ ਪਲਾਟ ਲੈਣਾ ਅਤੇ ਉਹ ਚਾਰਦੁਆਰੀ ਵਾਸਤੇ ਬਲਾਕ ਹੀ ਜ਼ਿਆਦਾ ਯੂਜ਼ ਕਰਦਾ ਪਿਆ, ਸਾਡੇ ਕੋਲ ਡਿਮਾਂਡ ਜ਼ਿਆਦਾ ਹੈ ਹੀ ਨਿਊ ਪਲਾਟਿੰਗ ਦੀ। ਨਿਊ ਪਲਾਟਿੰਗ 'ਚ ਜ਼ਿਆਦਾ ਇਸਤੇਮਾਲ ਬਲਾਕ ਹੋ ਰਿਹਾ। ਸਹੀ। ਟੋਟਲ ਹੈ ਜਿੱਧਰ ਜਿੱਧਰ ਵੀ ਪਲਾਟਿੰਗ ਹੋਈ ਹੈ ਸਭ ਬਲਾਕ ਹੀ ਲੱਗਾ ਅਤੇ ਸਾਡੇ ਕੋਲੋਂ ਹੀ ਸਾਰਾ ਗਿਆ। ਜੀ ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ ਔਰ ਉਮੀਦ ਕਰਨਾ ਕਿ ਦੋਸਤ ਪੂਰੇ ਜਿਹੜਾ ਨਾ ਇੰਟਰਸਟਡ ਹੋ ਕੇ ਅਤੇ ਵੀਡੀਓ ਵੇਖ ਰਹੇ ਨੇ ਔਰ ਵੀਡੀਓ ਪਸੰਦ ਆਈ ਹੈ ਨਾ ਦੋਸਤਾਂ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਜਿਹੜਾ ਬੈੱਲ ਆਈਕਨ ਦਾ ਬਟਨ ਉਹਨੂੰ ਵੀ ਕਲਿੱਕ ਕਰ ਲਓ ਤਾਂ ਕਿ ਹਰ ਇਨਫੋਰਮੇਸ਼ਨ ਵੀਡੀਓ ਤੁਹਾਨੂੰ ਮਿਲਦੀ ਰਹੇ ਅਤੇ ਅਸੀਂ ਇਨਸ਼ਾਅੱਲਾ ਦੋਸਤਾਂ ਨੂੰ ਦੱਸਦੇ ਰਹਾਂਗੇ ਚੰਗੀ ਚੰਗੀ ਵੀਡੀਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਇਹ ਸ਼ਹਿਬਾਜ਼ ਸਾਹਿਬ ਹੋਣਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ, ਬਲਕਿ ਹੋਰ ਵੀ ਜੇ ਕੋਈ ਸਵਾਲ ਦੋਸਤਾਂ ਦੇ ਜ਼ਿਹਨ 'ਚ ਹੈ ਨੇ ਤਾਂ ਸਾਨੂੰ ਕਮੈਂਟ ਕਰਕੇ ਅਤੇ ਪੁੱਛ ਸਕਦੇ ਹੋ ਔਰ ਅਸੀਂ ਤੁਹਾਨੂੰ ਕਮੈਂਟ ਦੇ ਵਿੱਚ ਜਵਾਬ ਦਿਆਂਗੇ। ਔਰ ਦੋਸਤੋ, ਤੁਹਾਨੂੰ ਨੰਬਰ ਵੀ ਦਿਆਂਗੇ ਅਸੀਂ ਆਪਣਾ ਫੋਨ ਨੰਬਰ, ਕਿ ਤੁਸੀਂ ਜਿਹੜਾ ਨਾ ਫੋਨ ਕਰਕੇ ਬਲਾਕ ਦਾ ਆਰਡਰ ਦੇ ਦਿਓ। ਔਰ ਸ਼ਹਿਬਾਜ਼ ਸਾਹਿਬ, ਇਹ ਦੱਸੋ ਕਿ ਤੁਸੀਂ ਜਿਹੜਾ ਬਲਾਕ ਬਣਾਉਂਦੇ ਹੋ ਇਹ ਆਪਣੀ ਮਰਜ਼ੀ ਨਾਲ ਮਟੀਰੀਅਲ ਪਾਉਂਦੇ ਹੋ ਜਾਂ ਅਗਲੇ ਦੀ ਡਿਮਾਂਡ ਵੀ ਪੂਰੀ ਕਰਦੇ ਹੋ? ਨਹੀਂ ਜੀ, ਅਸੀਂ ਡਿਮਾਂਡ ਦੇ ਮੁਤਾਬਕ ਮਟੀਰੀਅਲ ਪਾਉਂਦੇ ਹਾਂ। ਸਹੀ ਹੈ। ਸਾਡਾ ਜਿਹੜਾ ਬਲਾਕ ਹੈ ਨਾ ਬਹੁਤ ਜ਼ਿਆਦਾ ਮਜ਼ਬੂਤ ਹੈ, ਅਸੀਂ 1 ਬੋਰੀ ਦੇ 40 ਬਲਾਕ ਬਣਾ ਰਹੇ ਹਾਂ ਅਤੇ ਉਹਦੇ ਵਿੱਚ ਮਟੀਰੀਅਲ ਬਹੁਤ ਜ਼ਿਆਦਾ ਤੇਜ਼ ਹੈ। ਠੀਕ ਹੋ ਗਿਆ। ਅਗਰ ਇਹਨੂੰ ਅਸੀਂ ਜ਼ਿਆਦਾ ਬਲਾਕ ਬਣਾ ਦਈਏ ਨਾ, 50 ਬਣਾ ਦਈਏ, 45 ਆਪਣਾ ਬਣਾ ਦਈਏ, ਫਿਰ ਉਹਦਾ ਮਟੀਰੀਅਲ ਬਹੁਤ ਨਾਕਸ ਹੋ ਜਾਂਦਾ। ਠੀਕ ਹੈ ਠੀਕ। ਅਸੀਂ ਉਹ ਕੰਮ ਨਹੀਂ ਕਰਨਾ, ਅਸੀਂ 1 ਬੋਰੀ ਦੇ 40 ਬਲਾਕ ਬਣਾ ਰਹੇ ਹਾਂ। ਠੀਕ ਹੈ ਠੀਕ। ਅਤੇ ਬਹੁਤ ਅੱਛਾ ਮਾਸ਼ਾਅੱਲਾ ਇਹਦਾ ਰਿਜ਼ਲਟ ਹੈ। ਸਹੀ। ਅਤੇ ਬਹੁਤ ਮਜ਼ਬੂਤ ਨੇ ਮਾਸ਼ਾਅੱਲਾ। ਸਹੀ ਜੀ। ਜੀ ਦੋਸਤੋ, ਅੱਲਾ ਤੁਹਾਨੂੰ ਖੁਸ਼ ਰੱਖੇ, ਸਦਾ ਆਪਣੀ ਰਹਿਮਤ ਦੇ ਸਾਇਜ ਰੱਖੇ। ਸਾਡੀ ਵੀਡੀਓ ਵੇਖਣ ਵਾਲੇ ਦੋਸਤ ਜਿਹੜੇ ਨਵੇਂ ਵੀਵਰ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਇਨਸ਼ਾਅੱਲਾ ਉਮੀਦ ਕਰਨੇ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ। ਦੋਸਤੋ, ਅੱਲਾ ਤੁਹਾਨੂੰ ਖੁਸ਼ ਰੱਖੇ, ਦੋਵਾਂ ਦੇ ਨਾਲ ਨਾਲ ਅਰਸ਼ਦ ਵਫਾਈ ਨੂੰ ਅਤੇ ਸ਼ਹਿਬਾਜ਼ ਸਾਹਿਬ ਨੂੰ ਦਿਓ ਇਜਾਜ਼ਤ। ਨੈਕਸਟ ਵੀਡੀਓ 'ਚ ਫਿਰ ਮਿਲਾਂਗੇ। ਅੱਲਾ ਹਾਫਿਜ਼।